ਗੱਲ ਇਹ ਹੈ ਕਿ ਅਸੀਂ ਪਹਿਲਾਂ ਅਪੋਜ਼ ਕਰ ਰਹੇ ਸੀ ਇਹਨੂੰ ਵੀ ਇਹ ਘਰਾਂ 'ਚ ਕਲੇਸ਼ ਪਾਊਗੀ, ਪਰ ਐਂ ਨਹੀਂ ਪਤਾ ਸੀਗਾ ਵੀ ਇਹਨੇ ਸਰਕਾਰਾਂ 'ਚ ਪੁਆੜੇ ਪਾ ਦੇਣੇ ਨੇ ਅਤੇ ਇੰਨੀ ਰਾਜਨੀਤਿਕ ਗਿਰਾਵਟ ਹੈ, ਜਿਹੜੀ ਕੌਨਸਟੀਟਿਊਸ਼ਨ ਗਿਰਾਵਟ ਹੈ ਉਹ ਆ ਜਾਣੀ ਹੈ। ਦੇਖੋ ਗੱਲ ਇਹ ਹੈ ਜੀ ਕਿ ਅੱਜ ਫੈਕਟ ਬੋਲਦੇ ਨੇ ਕਿ ਲੰਮੇ ਸਮੇਂ ਤੋਂ ਜਿਹੜੀ ਪਿਛਲੀ ਸਰਕਾਰ ਇੰਸਟੀਟਿਊਸ਼ਨਲਾਈਜ਼ ਕਰ ਗਈ ਸੀ ਬਾਕੀ ਮਾਫੀਆ ਦੀ ਤਰ੍ਹਾਂ ਸ਼ਰਾਬ ਮਾਫੀਆ ਨੂੰ ਵੀ, ਉਹਦੀ ਵਜ੍ਹਾ ਕਰਕੇ ਅੱਜ ਹਰ ਸਾਲ ਤਕਰੀਬਨ 5-7 ਹਜ਼ਾਰ ਕਰੋੜ ਦਾ ਨੁਕਸਾਨ ਹੈ ਜਿਹੜਾ ਉਹ ਪੰਜਾਬ ਨੂੰ ਝੱਲਣਾ ਪੈ ਰਿਹਾ ਹੈ। ਜੇ ਆਪਾਂ ਫੈਕਟ ਦੀ ਗੱਲ ਕੀਤੀ ਜੀ, ਮੈਂ 2018-19 ਦੇ ਵਿੱਚ ਤਿੰਨਾਂ ਸਾਲਾਂ ਦੇ ਵਿੱਚ ਜਿਹੜੇ ਬਜਟ ਸੈਸ਼ਨ ਦੇ ਵਿੱਚ ਲਿਕਰ ਕਾਰਪੋਰੇਸ਼ਨ ਬਣਾਉਣ ਦੀ ਪੈਰਵੀ ਕਰ ਚੁੱਕੇ ਹਾਂ, ਪਰ ਸਪੀਕਰ ਸਾਹਿਬ ਔਰ ਪੰਜਾਬ ਸਰਕਾਰ ਉਹਦੇ ਕੰਨਾਂ 'ਤੇ ਚੂ ਨਹੀਂ ਸਰਦੀ ਹੈਗੀ। ਹੁਣ ਹਾਲ ਇਹ ਨੇ ਕਿ ਸਾਡੇ ਪੰਜਾਬ ਦੀਆਂ ਫਿਗਰ ਦੀ ਜਦੋਂ ਗੱਲ ਕਰ ਰਹੇ ਹਾਂ, 2,70,00,000 ਦੀ ਪਾਪੂਲੇਸ਼ਨ ਹੈ ਅਤੇ ਮਹਿਜ 5,26,00,000 ਹੈ ਜਿਹੜਾ ਉਹ ਐਜ਼ ਐਕਸਾਈਜ਼ ਰੈਵਨਿਊ ਪਿਛਲੇ ਸਾਲ ਦੇ ਵਿੱਚ 19-20 ਦੇ ਵਿੱਚ ਆਇਆ ਹੈ। ਹਰਿਆਣਾ ਸਾਡਾ ਛੋਟਾ ਭਰਾ ਹੈ, ਛੋਟੀ ਸਟੇਟ ਹੈ, ਜਿੱਥੇ 6,200 ਕਰੋੜ ਆਉਂਦਾ ਹੈ। ਤੇਲੰਗਾਨਾ ਤਕਰੀਬਨ 3,500 ਕਰੋੜ ਦੀ ਪਾਪੂਲੇਸ਼ਨ ਹੈ, ਉੱਥੇ 10,901 ਕਰੋੜ ਹੈ, ਯਾਨੀ ਕਿ ਸਾਡੇ ਨਾਲ ਡਬਲ ਤੋਂ ਵੀ ਹਜ਼ਾਰ ਕਰੋੜ। ਔਰ ਕਰਨਾਟਕਾ ਤਕਰੀਬਨ 6 ਕਰੋੜ ਦੀ ਪਾਪੂਲੇਸ਼ਨ ਹੈ, ਉੱਥੇ 20,950 ਕਰੋੜ ਦੀ ਕਲੈਕਸ਼ਨ ਹੋਈ ਹੈ। ਹੁਣ ਸਵਾਲ ਇਹ ਹੈ ਕਿ ਜਦੋਂ ਇਹਨਾਂ ਸਟੇਟਾਂ ਦੇ ਵਿੱਚ ਲਿਕਰ ਕਾਰਪੋਰੇਸ਼ਨਾਂ ਬਣਾ ਕੇ ਅਤੇ ਮਾਫੀਆ ਨਹੀਂ ਚੱਲਣ ਦਿੰਦੇ ਹੈਗੇ ਅਤੇ ਇਹ ਇੰਨਾ ਪੈਸਾ ਕਮਾ ਸਕਦੇ ਹੁੰਦੇ, ਸਾਡੇ ਸਿਰਫ ਔਰ ਸਿਰਫ ਇੱਕੋ ਹੀ ਸੱਪ ਸੁੰਘਿਆ ਹੋਇਆ ਜਿਹੜਾ ਸੁੰਘ ਵੀ ਰਿਹਾ ਅਤੇ ਵੱਢ ਵੀ ਰਿਹਾ। ਵੱਡੇ ਵਪਾਰਕ ਘਰਾਣੇ ਨੇ, ਉਹਨਾਂ ਦੇ ਨਾਮ ਨੇ ਜਿਹੜੇ ਉਹਨਾਂ ਦੀ ਡਿਸਟਿਲਰੀਆਂ ਦੇ, ਉਹਨਾਂ ਦੇ ਫਰਮਾਂ ਦੇ ਨਾਮ ਨੇ ਜਿਹੜੇ ਉਹ ਬੋਲਦੇ ਨੇ ਅਤੇ ਉਸੇ ਵਜ੍ਹਾ ਕਰਕੇ ਇਹ ਜਿਹੜਾ ਲੁੱਟ ਦਾ ਦੌਰ ਹੈ ਚੱਲ ਰਿਹਾ। ਦੇਖੋ ਇਸ ਤਰ੍ਹਾਂ ਕਿ ਪਰਸੋਂ ਜਦੋਂ ਮੋਦੀ ਸਾਹਿਬ ਨੇ, ਜਿਵੇਂ ਐਕਚੁਲੀ ਮੋਦੀ ਸਾਹਿਬ ਦੀ ਚਲੋ ਸਾਡੇ ਸਤਿਕਾਰਯੋਗ ਨੇ, ਦੇਸ਼ ਦੇ ਪ੍ਰਧਾਨ ਮੰਤਰੀ ਨੇ, ਪਰ ਉਹਨਾਂ ਦੀ ਆਦਤ ਹੈ ਕਿ ਵੇ ਆਫ ਫੰਕਸ਼ਨਿੰਗ ਰਾਈ ਦਾ ਪਹਾੜ ਬਣਾ ਕੇ ਸ਼ੋਅ ਕਰਦੇ ਨੇ। ਅੱਛਾ ਜੋਲ ਸਾਹਿਬ, ਅੱਜ ਮੈਂ ਤੁਹਾਡਾ ਫੇਸਬੁੱਕ ਸਟੇਟਸ ਵੇਖਿਆ, ਬਹੁਤ ਸੋਹਣਾ ਤੁਸੀਂ ਸਮਾਂ ਕੱਢ ਕੇ ਲਿਖਦੇ ਹੋ ਜਿਹੜੀ ਆਬਕਾਰੀ ਪਾਲਿਸੀ ਹੈ ਕਿ ਇਹਦੇ 'ਚੋਂ ਕਿੰਨਾ ਰੈਵਨਿਊ ਕਮਾਇਆ ਜਾ ਸਕਦਾ, ਜਿਹੜੀ ਵਿਵਾਦਾਂ ਦਾ ਕਾਰਨ ਬਣਦੀ ਹੈ। ਕਈ ਸਟੇਟਾਂ ਨੇ ਆਲਰੇਡੀ, ਸਰਕਾਰ ਵੀ ਜਿਹੜੀ ਹੈ ਖੁਦ ਸ਼ਰਾਬ ਵੇਚਦੀ ਹੈ ਸਰਕਾਰੀ ਠੇਕੇ ਨੇ, ਲੇਕਿਨ ਇਸ ਫੇਸਬੁੱਕ ਤੇ ਜਿਹੜੀ ਮੈਂ ਗੱਲ ਕਹੀ ਹੈ ਉਹ ਮੈਂ ਇਹ ਸਪੋਰਟ ਨਹੀਂ ਕਰਦਾ, ਪਰ ਇਹਦੇ ਨਾਲ ਮੈਂ ਕੰਟਰੋਲ ਨੂੰ ਵੀ ਸਪੋਰਟ ਨਹੀਂ ਕਰਦਾ, ਕਿਉਂਕਿ ਜੇ ਕੰਟਰੋਲ ਕਰਨਾ ਹੈ, ਕੰਟਰੋਲ ਕਦੇ ਕਾਮਯਾਬ ਨਹੀਂ ਹੁੰਦਾ। ਇਹਦਾ ਮਤਲਬ ਹੈ ਕਮ ਅਜ਼ ਕਮ ਇਹ ਦੀ ਸੋਰਸ ਤੋਂ ਜੇ ਗਵਰਨਮੈਂਟ ਅਪਰੋਚ ਕਰੇ ਤਾਂ 3-4 ਗੁਣਾ ਵੱਧ ਜੀ। ਇਹ ਤਾਂ ਮੈਂ ਇਸ ਐਂਗਲ ਤੋਂ ਲਿਖਿਆ, ਗੰਦਰਵਾ ਕੋਲ ਭੇਜਿਆ ਸੀ ਜਿਸ ਵਾਜਦੇਵੀ ਨੇ ਆਦਰ ਨਾਲ ਇਹ ਪੌਦਾ ਭੇਂਟ ਕੀਤਾ ਗਿਆ ਅਤੇ ਵਾਜਦੇਵੀ ਇਸ ਪੌਦੇ ਨੂੰ ਲੈ ਕੇ ਦੇਵਤਿਆਂ ਕੋਲ ਆਈ। ਸੋਮਰਸ ਦੀ ਪਹਿਲੀ ਬੁੰਦ ਪੀਣ ਦੇ ਵਾਸਤੇ ਦੇਵਤਿਆਂ ਦੇ ਵਿੱਚ ਦੌੜਾਂ ਦਾ ਮੁਕਾਬਲਾ ਹੋਇਆ, ਜਿਸ ਦੇ ਵਿੱਚ ਵਾਜੂ ਅਤੇ ਇੰਦਰ ਦੇਵਤਾ ਸਭ ਤੋਂ ਅੱਗੇ ਨਿਕਲ ਗਏ। ਸਤਿਕਾਰਤ ਦਰਸ਼ਕਾਂ ਦਾ ਇਸ ਵਕਫੇ ਤੋਂ ਬਾਅਦ ਪ੍ਰੋਗਰਾਮ ਗਲੋਬਲ ਗੱਲਬਾਤ ਦੇ ਵਿੱਚ ਪਰਮਿੰਦਰ ਸਿੰਘ ਟਿਵਾਣਾ ਵੱਲੋਂ ਪਟਿਆਲਾ ਸਟੂਡੀਓ ਤੋਂ ਸਵਾਗਤ ਹੈ। ਇਹ ਪ੍ਰੋਗਰਾਮ ਮੰਗਲਵਾਰ ਤੋਂ ਸ਼ਨੀਵਾਰ ਲਗਾਤਾਰ 5 ਦਿਨ ਸ਼ਾਮੀ 7:30 ਵਜੇ ਤੋਂ ਲੈ ਕੇ 8:30 ਵਜੇ ਤੱਕ ਪਟਿਆਲਾ ਸਟੂਡੀਓ 'ਚ ਪੇਸ਼ ਕੀਤਾ ਜਾਂਦਾ ਹੈ। ਇਸ ਨੂੰ ਤੁਸੀਂ ਸਾਡੇ ਚੈਨਲ ਪੰਜਾਬੀ ਦੇ ਫੇਸਬੁੱਕ ਪੇਜ 'ਤੇ ਲਾਈਵ ਵੇਖਦੇ ਹੋ ਅਤੇ ਇਸ ਦਾ ਰਿਪੀਟ ਤੁਸੀਂ ਯੂਟਿਊਬ 'ਤੇ ਚੈਨਲ ਪੰਜਾਬੀ ਪੇਜ 'ਤੇ ਵੇਖ ਸਕਦੇ ਹੋ। ਚੈਨਲ ਪੰਜਾਬੀ ਨੂੰ ਪੂਰੇ ਕੈਨੇਡਾ ਦੇ ਵਿੱਚ ਕੇਬਲ ਨੈੱਟਵਰਕ ਰੋਜ਼ਰ, ਬੈਲਸ਼ਾਹ ਅਤੇ ਟੈਲਸ ਦੇ ਰਾਹੀਂ ਵੇਖਿਆ ਜਾ ਸਕਦਾ ਹੈ। ਇਸ ਤਰ੍ਹਾਂ ਜੇ ਤੁਸੀਂ ਗਲੋਬਲ ਪੰਜਾਬ ਟੈਲੀਵਿਜ਼ਨ ਦੇ ਪ੍ਰੋਗਰਾਮ ਪੂਰੀ ਦੁਨੀਆ ਦੇ ਵਿੱਚ ਵੇਖਣਾ ਚਾਹੁੰਦੇ ਹੋ ਤਾਂ ਤੁਸੀਂ ਸਾਡੀਆਂ ਜਿਹੜੀਆਂ ਐਪਲੀਕੇਸ਼ਨ ਨੇ ਉਹ ਐਮਾਜ਼ੋਨ ਫਾਇਰ ਤੋਂ, ਐਪਲ ਟੀ ਵੀ, ਆਈ ਪੀ ਟੀ ਵੀ, ਐਂਡਰਾਇਡ ਆਇਓਐਸ ਤੋਂ ਡਾਊਨਲੋਡ ਜ਼ਰੂਰ ਕਰੋ, ਜਾਂ ਗਲੋਬਲ ਪੰਜਾਬ TV.com ਵੈਬਸਾਈਟ ਤੋਂ ਜਿਹੜਾ ਡਾਊਨਲੋਡ ਕਰ ਸਕਦੇ ਹੋ। ਅਤੇ ਇਸ ਸਿਲਸਿਲੇ ਦੇ ਵਿੱਚ ਸਵੇਰੇ ਅਤੇ ਸ਼ਾਮ ਦੇ 1-1 ਘੰਟੇ ਦੇ ਪ੍ਰੋਗਰਾਮ ਨੇ। ਸਵੇਰੇ 6-7 ਭਾਰਤੀ ਸਮੇਂ ਮੁਤਾਬਕ ਹੈਲੋ ਗਲੋਬਲ ਪੰਜਾਬ ਪ੍ਰੋਗਰਾਮ ਹੁੰਦਾ ਹੈ ਅਤੇ ਸ਼ਾਮ ਨੂੰ ਇਹ ਗਲੋਬਲ ਗੱਲਬਾਤ ਹੁੰਦਾ। ਇਹਨਾਂ ਦੋਨਾਂ ਪ੍ਰੋਗਰਾਮਾਂ ਦੇ ਵਿੱਚ ਤੁਸੀਂ ਕਾਲ ਕਰਨੀ ਹੈ 0175-5156 'ਤੇ ਕਾਲ ਕਰ ਸਕਦੇ ਹੋ। ਪਟਿਆਲਾ ਸਟੂਡੀਓ ਦਾ ਨੰਬਰ ਹੈ 201-301-2785, ਇੰਟਰਨੈਸ਼ਨਲ ਕਾਲ ਨੰਬਰ ਹੈ। ਇਸ ਵਕਤ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ, ਪੰਜਾਬੀ ਯੂਨੀਵਰਸਿਟੀ ਪਟਿਆਲਾ, ਸੈਂਟਰਲ ਯੂਨੀਵਰਸਿਟੀ ਬਠਿੰਡਾ, ਕਈ ਸਾਰੀਆਂ ਯੂਨੀਵਰਸਿਟੀਆਂ ਦੇ ਵਾਈਸ ਚਾਂਸਲਰ, ਚਾਂਸਲਰ ਰਹਿਣ ਦਾ ਮਾਣ ਹਾਸਲ ਪੰਜਾਬ ਦੇ ਉੱਘੇ ਅਰਥਸ਼ਾਸਤਰੀ, ਪੰਜਾਬ ਦੀ ਸ਼ਾਨ, ਜਿਨ੍ਹਾਂ ਦੀ ਕਿਤਾਬ ਰੰਗਾਂ ਦੀ ਗਾਗਰ ਬਹੁਤ ਖੂਬਸੂਰਤ ਕਿਤਾਬ ਹੈ, ਬੜਾ ਕੁਛ ਪੜ੍ਹਨ ਸੁਣਨ ਨੂੰ ਉਸ ਦੇ ਵਿੱਚ ਸਿੱਖਣ ਨੂੰ ਮਿਲਦਾ, ਸਰਦਾਰਾ ਸਿੰਘ ਜੌਹਲ ਸਾਹਿਬ ਆਪਣੇ ਨਾਲ ਜੁੜੇ ਨੇ। ਜੌਹਲ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮਿਹਰਬਾਨੀ ਜੌਹਲ ਸਾਹਿਬ, ਧੰਨਵਾਦ ਸਰ। ਅੱਛਾ ਜੌਹਲ ਸਾਹਿਬ, ਅੱਜ ਮੈਂ ਤੁਹਾਡਾ ਫੇਸਬੁੱਕ ਸਟੇਟਸ ਵੇਖਿਆ, ਬਹੁਤ ਸੋਹਣਾ ਤੁਸੀਂ ਸਮਾਂ ਕੱਢ ਕੇ ਲਿਖਦੇ ਹੋ ਜਿਹੜੀ ਆਬਕਾਰੀ ਪਾਲਿਸੀ ਹੈ ਕਿ ਇਹਦੇ 'ਚੋਂ ਕਿੰਨਾ ਰੈਵਨਿਊ ਕਮਾਇਆ ਜਾ ਸਕਦਾ, ਜਿਹੜੀ ਵਿਵਾਦਾਂ ਦਾ ਕਾਰਨ ਬਣਦੀ ਹੈ,
कई स्टेटां ने ऑलरेडी सरकार भी जिहड़ी है खुद शराब बेचती है सरकारी ठेके ने। छत्तीसगढ़ की कांग्रेस पार्टी सरकार ने हालिया पिछले साल किया लोगों नूं क्वालिटी की शराब मिलती है जिन्हें पीनी है तो रेवन्यू भी सरकारां नूं अच्छा आउंदा है। सर ये कि माफिया ही प्राइवेट ठेकेदारी वालों ले जांदा जां किवें इस तों रेवन्यू कमाया जा सकता है आपका की नज़रिया? जी मैं गल कही है ना वो कि पहली गल तो मैं जरा मैं बिलीव करता परसनली मोरली जरा सोर्स ऑफ इनकम है शराब का ये गलत है। सवाल जरा इनकम जी कि है ये वन मैटर है लेकिन जरा पूरा सोर्स की है वह दूसरा मैटर करता। जो मेरे मेरी परसनली ये कहना है कि लोगों ने घर पट के उन्होंने तबाह करके तुम पैसे कट्ठे करके मुड़ के एजुकेशन दोगे हेल्थ दोगे यानी जिस ये जरा सोर्स है बाई इटसेल्फ इज रोंग सोर्स ये तो गवर्नमेंट नू शिफ्ट करके अपने रिसोर्स जड़े आ वो दूसरे पैदा करने चाहिए जो हो सकते हैं। लेकिन एस फेसबुक से पोस्ट जी मैं गल कही है को मैं सपोर्ट नहीं करता पर मैं कंट्रोल नू भी सपोर्ट नहीं करता क्योंकि जो कंट्रोल करना है कंट्रोल कदे कामयाब नहीं होंदा। जिथे भी कंट्रोल होया उथे ही तस्करी शुरू हुई उथे बूटलेगिंग शुरू हुई और जरा गवर्नमेंट का रेवन्यू नुकसान होया लेकिन लोगों नू जी क्वालिटी ऑफ जी है माड़ी मिलती समझे ना। एक कंट्रोल तक कोई आंसर नहीं पर स्टेट गवर्नमेंट नू ओवरली इस सोच पर डिपेंड नहीं करना चाहिए ये तो मेरा बेसिक आइडिया है। लेकिन अज का जरा है मैं अखबार के पर एक पढ़िया मिस्टर महाजन है हुशियारपुर तो मैं नेम दिता है कोई कोई एब्सट्रैक्ट नहीं है वो बंदे का ना है ठेकेदार का वो कहना मेनू 15 लाख का रोज का नुकसान हो रहा लॉकडाउन हूँ। सवाल यह पैदा होंदा कि उन्हें जी गवर्नमेंट टैक्स देना या जी फीस देनी है एक्साइज देनी है वह तो देनी देनी है ना उस तो बाद जो मतलब है उस बंदे 15 लाख का पर डे प्रॉफिट हो रहा तो अंदाजा ला लो एक बंदा ये कह रहा चलो ओ को कई ठेके हो गए एक ठेका ना होगा कई ठेके हो सकते हैं लेकिन 1800 ठेका है पंजाब दे विच जुदा वकरा प्रॉफिट है काम सरकार खुद करे तो यह प्रॉफिट सरकार आ सकता इन एडिशन टू मिलावट नहीं होगी और इंप्लॉयमेंट होगी। मैं इस सिचुएशन की गल कर रहा मैं अप्रूव नहीं कर रहा जिस तरह सेंटर गवर्नमेंट का पैकेज आए ने सर 20 लाख करोड़ का इन्हां नूं तुसीं किस तरह वेखदे हो कि करोना दी इस मंदहाली नाल निपटण दे लई जां गल मोस्टली ए लोन्स ने ਜਨਰਲ ਦੀ ਭੂਮਿਕਾ ਦੇਖੋ ਸਾਰੀ ਪਹਿਲਾਂ ਬਹੁਤੀਆਂ ਸਾਰੀਆਂ ਦੀ ਜਿਹੜੀਆਂ ਸਕੀਮਾਂ ਪਹਿਲਾਂ ਚੱਲ ਰਹੀਆਂ ਉਹਦੇ ਉੱਤੇ ਸਾਰਾ ਜ਼ੋਰ ਲਾਇਆ ਇਹਨਾਂ ਨੇ ਐਕਸਪਲੇਨ ਕਰਨ ਨੂੰ ਪਰ ਜਿਹੜਾ ਕੱਲ ਜਿਹੜਾ ਇਹਨਾਂ ਨੇ ਪੈਕੇਜ ਦਿੱਤਾ ਉਹਦੇ ਵਿੱਚ ਪੋਜ਼ਿਟਿਵ ਪੁਆਇੰਟ ਹੈ ਕਿ ਇਹਨਾਂ ਨੇ ਮਾਰਕੀਟ ਦੇ ਵਿੱਚ ਲਿਕੁਇਡਿਟੀ ਜਿਹੜੀ ਆ ਉਹ ਪੈਦਾ ਕੀਤੀ ਹੈ। ਪੈਸਾ ਜਿਹੜਾ ਕਿ ਕੰਜ਼ੂਮਰ ਦੇ ਹੱਥ ਵਿੱਚ ਵੀ ਆਵੇ ਇੰਪਲਾਈ ਦੇ ਹੱਥ ਵਿੱਚ ਵੀ ਆਵੇ ਔਰ ਜਿਹੜਾ ਚਾਹੇ ਉਹ ਲੋਨ ਹੀ ਹੈਗੇ ਆ ਬਗੈਰ ਕੋਲੈਟਰਲ ਤੋਂ ਉਹ ਜਿਹੜਾ ਇੰਟਰਪ੍ਰਨਿਓਰ ਹੈ ਬਿਜ਼ਨਸਮੈਨ ਹੈ ਫੈਕਟਰੀਮੈਨ ਉਹਦੇ ਕੋਲ ਤਾਂ ਕਿ ਪੈਸੇ ਤੰਗੀ ਨਾ ਹੋਵੇ ਅਤੇ ਉਹ ਪ੍ਰੋਡਕਸ਼ਨ ਹੋ ਜਾਏ ਔਰ ਉਹਦੇ ਮੂਹਰੇ ਡਿਮਾਂਡ ਪੈਦਾ ਹੋ ਜਾਏ ਯਾਨੀ ਜਿਹੜੀ ਅਪਰੋਚ ਹੈ ਇਹ ਬਿਲਕੁਲ ਪੋਜ਼ਿਟਿਵ ਹੈ ਕੋਈ ਸ਼ੱਕ ਨਹੀਂ ਉਹ ਜਿਹੜਾ। ਲੇਕਿਨ ਜੋ ਅੱਜ ਉਹ ਕਹਿ ਰਹੇ ਨੇ ਅਸੀਂ ਮਾਈਗ੍ਰੈਂਟ ਲਈ ਆਹ ਕਰਦਾ ਉਹ ਕਰਦਾ ਮੈਂ ਹੈਰਾਨ ਹੈ ਕਿ ਇੰਨਾ ਝੂਠ ਬੋਲਿਆ ਗਿਆ ਬੇਸਾਬਾ ਜੀ। ਹੁਣ ਦੇਖੋ ਕਹਿੰਦੇ ਜੀ ਅਸੀਂ ਸ਼ੈਲਟਰ ਦੇ ਵਿੱਚ 3 ਟਾਈਮ ਦਾ ਖਾਣਾ ਦਿੰਦੇ ਹਾਂ ਆਹ ਲੁਧਿਆਣੇ ਵਿੱਚ ਜਿੰਨੇ ਸ਼ਿਫਟ ਚੱਲਦਾ ਉਹ 'ਚ ਇੱਕ ਦਾਣਾ ਨਹੀਂ ਹੁੰਦਾ ਇਹਨਾਂ ਵੱਲੋਂ
ਕਪੂਰ ਦਾ ਕਿਉਂਕਿ ਅਸੀਂ ਉਹਨਾਂ ਦੇ ਵਿੱਚ ਸਾਡੇ ਆਪਣੇ ਔਰਗਨਾਈਜ਼ ਵੱਲੋਂ ਅਸੀਂ ਸ਼ਾਮ ਨੂੰ ਉਹਨਾਂ ਨੂੰ ਬਿਰਿਆਨੀ ਪੈਕਟ ਦਿੰਦੇ ਸੀ 400 ਗ੍ਰਾਮ ਦਾ ਤਕਰੀਬਨ 1000 ਡਿਸਟ੍ਰੀਬਿਊਟ ਹੁੰਦਾ ਜਾਂ ਕੋਵਿਡ ਤੋਂ ਪਹਿਲਾਂ ਹੁਣ ਤਾਂ ਖੈਰ 60,000 ਦੇ ਕਰੀਬ ਹਰ ਰੋਜ਼ ਜਾਂਦੇ ਆ ਪਰ ਮੈਂ ਇੱਕ ਵਾਰ ਨਹੀਂ ਦੇਖਿਆ ਇਹਨਾਂ ਦਾ ਕਿ ਕੋਈ ਗੌਰਮੈਂਟ ਦਾ ਉੱਥੇ ਇੱਕ ਆਨੇ ਦਾ ਫੂਡ ਵੀ ਆਈ ਹੋਵੇ ਸੋ ਏਦਾਂ ਹੀ ਬਾਕੀ ਜੇ ਇਹਦਾ ਮਤਲਬ ਇੰਨਾ ਪੈਸਾ ਜਿਹੜਾ ਆ ਇਹ ਜਿਹੜੇ ਮਿਡਲ ਮੈਨ ਹੈ ਵਿਚਲੇ ਉਹ ਖਾਧੇ ਜਾਂਦੇ ਆ ਇੱਕ ਵਾਰੀ ਮੈਂ ਉਹ ਰਾਜੀਵ ਗਾਂਧੀ ਦੀ ਸਟੇਟਮੈਂਟ ਸੀ ਕਿ ਜਿਹੜਾ ਅਸੀਂ 101 ਰੁਪਇਆ ਦਿੰਦੇ ਹਾਂ ਉਹ 20 ਪੈਸੇ ਅੱਗੇ ਮਿਲ ਗਿਆ ਮੇਰਾ ਖਿਆਲ ਹੁਣ ਤਾਂ 10 ਪੈਸੇ ਵੀ ਨਹੀਂ ਮਿਲਦੇ ਹੋਣੇ ਇੰਨਾ ਤਾਂ ਸਿਸਟਮ ਹੋ ਚੁੱਕਾ ਹੈ 10 ਪੈਸੇ ਹੀ ਜਾਂਦੇ ਆਓ ਬਿਲਕੁਲ ਸਵਾਲ ਤੇ ਇਹ ਆ ਕਿ ਜਿਹੜਾ ਉਹ ਅਨਾਉਂਸ ਕਰ ਹੈ ਕਿੱਥੇ ਔਨ ਗਰਾਊਂਡ ਮਾਈਗ੍ਰੇਟ ਲੇਬਰ ਤੁਸੀਂ ਅੱਜ ਤੇ ਵੀਡੀਓ ਦੇਖੋ ਅੱਜ ਮੈਂ ਜਿਹੜੀ ਦੇਖੀ ਆ ਤੁਹਾਨੂੰ ਮਿਲ ਜਾਏਗੀ ਵਟਸਐਪ ਦੇ ਉੱਤੇ ਕਿੱਦਾਂ ਆਪਣੇ ਦਿੱਲੀ ਦੇ ਵਿੱਚੋਂ ਮਾਈਗ੍ਰੈਂਟ ਲੇਬਰ ਜਾ ਰਹੇ ਆ ਮੈਂ ਸਾਡੇ ਲੱਖਾਂ ਜਿਹੜੇ ਇਕੱਠੇ ਹੋਏ ਆ ਬੱਸ ਜਾਣ ਵਾਸਤੇ ਫਲਾਈਓਵਰ ਦੇ ਉੱਪਰ ਚੜੇ ਹੋਏ ਆ ਬੁਰੀ ਹਾਲਤ ਹੋ ਰਹੀ ਆ ਔਰ ਇੰਨੇ ਬੰਦੇ ਮੇਰਾ ਖਿਆਲ ਘੱਟੋ ਘੱਟ ਨਹੀਂ ਤਾਂ ਕੁਛ ਵੀ ਨਾ ਹੋਊਗਾ ਤੇ ਕੰਮ 20 ਲੱਖ 10 ਲੱਖ ਦੇ ਕਰੀਬ ਬੰਦਾ ਹੋਊਗਾ ਉਹ ਜਦ ਤੁਸੀਂ ਕਿਤੇ ਵੀਡੀਓ ਦੇਖਣਾ ਹੁੰਦਾ ਯਾਨੀ ਇਹ ਇਸ ਹਿਸਾਬ ਨਾਲ ਤਾਂ ਮੈਨੂੰ ਤਾਂ ਡਰ ਇਹ ਆ ਕਿ ਜੇ ਬੰਦਿਆਂ ਨੂੰ ਇਹਨਾਂ ਨੂੰ ਉਹਦੇ ਬੱਸਾਂ ਨਾ ਮਿਲੀਆਂ ਇਹਨਾਂ ਨੂੰ ਖਾਣ ਨਾ ਮਿਲਿਆ ਇਹ ਤਾਂ ਲੁੱਟ ਸ਼ੁਰੂ ਹੋ ਜਾਏਗੀ ਔਰ ਨੋ ਪੁਲਿਸ ਕੈਨ ਕੰਟਰੋਲ ਹੈ ਸੋ ਇਹ ਹਾਲਤ ਹੋਈ ਪਈ ਆ ਤੇ ਇਹ ਇਹ ਬੈਠੇ ਆਪਣੇ ਦਫ਼ਤਰਾਂ ਦੇ ਵਿੱਚ ਆਪਣੀਆਂ ਸਕੀਮਾਂ ਦੇਈ ਜਾਂਦੇ ਆ ਉਹ ਕਿੱਥੇ ਨੇ ਪੈਸੇ ਅਖੇ ਜੀ ਅਸੀਂ ਇੰਨੇ ਪੈਸੇ ਦੇ ਦਿੱਤਾ ਉੱਥੇ ਮਨਰੇਗਾ ਵਾਸਤੇ ਲੇਬਰ ਵਾਪਸ ਉਹ ਲੇਬਰ ਤਾਂ ਵਾਪਸ ਗਈ ਨਹੀਂ ਹਾਲੇ ਪੂਰੀ ਤੁਸੀਂ ਕਿਹਨੂੰ ਦੇ ਦਿੱਤੇ ਪੈਸੇ ਜੀ ਸਵਾਲ ਹੈ ਜਿਹੜੇ ਲੇਬਰ ਬੈਠੀ ਆ ਉਹਨੂੰ ਕਿਸੇ ਨੇ ਸਪੋਰਟ ਨਹੀਂ ਕੀਤਾ ਹੈ ਹੁਣ ਜਿਹੜੀਆਂ ਇੱਥੇ ਜਿਹੜੀਆਂ ਜਿਹੜੀਆਂ ਐਨ ਜੀ ਓਜ਼ ਨੇ ਸਿਰਫ ਉਹਨਾਂ ਨੇ ਲੰਗਰ ਲਾਇਆ ਚਾਹੇ ਉਹ ਗੁਰਦੁਆਰੇ ਆ ਚਾਹੇ ਉਹ ਐਨ ਜੀ ਓਜ਼ ਨੇ ਉਹਨਾਂ ਲਾਏ ਆ ਜੋ ਕੋਈ ਟਰੱਸਟ ਨੇ ਜਿਹੜਾ ਲਾਏ ਆ ਉਹ ਜਿੱਥੇ ਤੱਕ ਪਹੁੰਚ ਸਕੇ ਉਹ ਪਹੁੰਚੇ ਆ ਪਰ ਗੌਰਮੈਂਟ ਦਾ ਕੋਈ ਰੋਲ ਨਹੀਂ ਆਇਆ ਇਹਦੇ ਵਿੱਚ ਜੇਕਰ ਕਹਿੰਦੇ ਅਸੀਂ ਇੰਨਾ ਦਿੱਤਾ ਦਾਣੇ ਦਿੱਤੇ ਫਲਾਂ ਦੇ ਕਿਤੇ ਦਿਸੇ ਤਾਂ ਹੈ ਨਹੀਂ ਉਹ ਕਿੱਥੇ ਗਏ ਬਾਹਰ ਨੇ ਆਹ ਦਿੱਤਾ ਆਹ ਲੋਨ ਆਹ ਬੰਦ ਕਰਤੇ ਅਸੀਂ ਆਹ ਕਾਰਡ ਦੇ ਦਿੱਤੇ ਇੱਥੇ ਜੀ ਸਰਦਾਰਾ ਸਿੰਘ ਜੌਲ ਸਾਹਿਬ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਸੋਗੇ ਅਰਥ ਸ਼ਾਸਤਰੀ ਕਈ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਚਾਂਸਲ ਦੇ ਅਹੁਦਾ ਹੰਢਾ ਕੇ ਇਸ ਵਕਤ ਖਾਸ ਕਰਕੇ ਇਹਨਾਂ ਦੀ ਕਿਤਾਬ ਰੰਗਾਂ ਦੀ ਗਾਗਰ ਇਹਨਾਂ ਦੀ ਸਵੈ ਜੀਵਨੀ ਹੈ ਜ਼ਰੂਰ ਪੜ੍ਹਨ ਜੋ ਕਿਤਾਬ ਹੈ ਸੋਮ ਕੀ ਅਸਲ ਦੇ ਵਿੱਚ ਸੋਮ ਰਸ ਇਹ ਦੇਵਤਿਆਂ ਦਾ ਸ਼ੌਕ ਨਾਲ ਪੀਣ ਜਾਣ ਵਾਲਾ ਪਦਾਰਥ ਸੀ ਜੋ ਮਿੱਥਾਂ 'ਚ ਕੇ ਚੰਦਰਮਾ ਦੀ ਚਾਨਣੀ 'ਚ ਏਕਮ ਨੂੰ ਇਸ ਵੇਲ ਨੂੰ ਇੱਕ ਪਤਾ ਲੱਗਦਾ ਸੀ ਅਤੇ 15 ਦੇ ਇਸ ਨੂੰ 15 ਪੱਤੇ ਲੱਗਦੇ ਸੀ ਜੋ ਇਹਦੇ 'ਚ ਮੈਥੋਲੋਜੀ ਦੇ ਵਿੱਚ ਆਉਂਦਾ ਅਤੇ ਫਿਰ 15ਵੇਂ ਦਿਨ ਉਹ ਪੱਤੇ ਅਮਾਵਸ ਨੂੰ ਜਾਣੀ ਕਿ ਹਨੇਰੀਆਂ ਰਾਤਾਂ ਨੂੰ ਇੱਕ ਇੱਕ ਕਰਕੇ ਝੜ ਜਾਂਦੇ ਸੀ ਫਿਰ ਉਹ ਵੇਲ ਜਦੋਂ ਰੁੰਡ ਮਰੁੰਡ ਹੋ ਜਾਂਦੀ ਸੀ ਤਾਂ ਉਸ ਵੇਲ 'ਚੋਂ ਇੱਕ ਅਰਕ ਨਿਕਲਦਾ ਸੀ ਦੁੱਧ ਵਰਗਾ ਜਿਵੇਂ ਤਾੜੀ ਨਿਕਲਦੀ ਹੈ ਖਜੂਰ 'ਚੋਂ ਉਹ 'ਚ ਵੀ ਨਸ਼ਾ ਹੁੰਦਾ ਸੋ ਉਸ ਚਿੱਟੇ ਰਸ ਨੂੰ ਹੈ ਜਿਹੜਾ ਸੋਮ ਰਸ ਕਿਹਾ ਜਾਂਦਾ ਸੀ ਉਸ ਤੋਂ ਸੁਰਾ ਬਣਦੀ ਸੀ ਅਤੇ ਇਸ ਚਿੱਟੇ ਰੰਗ ਦੇ ਵਿੱਚ ਖੁਸ਼ਬੂਦਾਰ ਫੁੱਲ ਵੀ ਇਹਨਾਂ ਟਾਹਣੀਆਂ ਦੇ ਸਿਰੇ 'ਤੇ ਲੱਗਦੇ ਸੀ ਅਤੇ ਦੁੱਧ ਵਰਗਾ ਰਸ ਨਿਕਲਦਾ ਸੀ ਪਰ ਅਜੇ ਤੱਕ ਇਸ ਸੋਮ ਰਸ ਜਾਂ ਸੋਮ ਬੱਲੀ ਦੀ ਕੋਈ ਵੀ ਸ਼ਨਾਖਤ ਨਹੀਂ ਹੋ ਸਕੀ ਰਿਗਵੇਦ ਜਿਹੜੇ ਕਿ ਪੁਰਾਤਨ ਵੇਦ ਨੇ ਇਸ ਖਿੱਤੇ ਦੇ ਹਿੰਦੂ ਧਰਮ ਦੇ ਰਿਗਵੇਦ ਵਿੱਚ ਕਈ ਥਾਂ ਸੋਮ ਰਸ ਦਾ ਵਰਣਨ ਹੈ ਰਿਗਵੇਦ ਦੇ 9ਵੇਂ ਖੰਡ ਦੇ ਵਿੱਚ ਸਾਰੀਆਂ 114 ਰਚਾਂ ਦੇ ਵਿੱਚ ਸੋਮ ਰਸ ਦੀ ਮਹਿਮਾ ਰਚੀ ਗਈ ਹੈ ਕਈ ਥਾਂ ਤਾਂ ਸੋਮ ਨੂੰ ਦੇਵਤਾ ਵੀ ਮੰਨਿਆ ਗਿਆ ਕਿ ਵੈਦਿਕ ਰਿਸ਼ੀ ਸੋਮ ਨੂੰ ਸ਼ਕਤੀਦਾਇਕ ਸ਼ਕਤੀ ਤਾਕਤ ਦੇਣ ਵਾਲਾ ਰੋਗਨਾਸ਼ਕ ਜਾਂ ਦਲਿੱਦਰ ਖੰਡਨ ਹੋਣ ਕਰਕੇ ਦੇਵਤਿਆਂ ਦਾ ਗੁਰੂ ਮੰਨਣ ਲੱਗ ਪਏ ਸਨ ਸੋ ਕੁਝ ਰਿਚਾਂ ਦੇ ਵਿੱਚ ਸੋਮ ਦਾ ਪ੍ਰਭੂ ਦੇ ਨਾਲ ਵੀ ਏਕੀਕਰਨ ਕੀਤਾ ਗਿਆ ਇਹ ਔਸ਼ਧੀਪਤੀ ਇਸ ਨੂੰ ਕਿਹਾ ਗਿਆ ਅਤੇ ਕੁਝ ਰਿਚਾਂ ਦੇ ਵਿੱਚ ਇਸ ਨੂੰ ਦੇਵਤਿਆਂ ਦਾ ਪਤਾਮਾ ਵੀ ਕਿਹਾ ਗਿਆ ਬ੍ਰਾਹਮਣੀ ਗ੍ਰੰਥਾਂ ਦੇ ਵਿੱਚ ਸੋਮ ਦਾ ਬੜਾ ਰੌਚਕ ਵਰਣ ਮਿਲਦਾ ਜਿਸ ਤੋਂ ਪ੍ਰਤੀਤ ਹੈ ਕਿ ਕਦੇ ਸੋਮ ਬਲੀ ਦੀ ਵੀ ਪ੍ਰਥਾ ਸੀ ਵੇਦਾਂ ਦੇ ਅਨੁਸਾਰ ਇਹ ਪੌਦਾ ਉਹ ਪਹਾੜਾਂ ਦੇ ਵਿੱਚ ਪੈਦਾ ਹੁੰਦਾ ਸੀ ਜਿੱਥੇ ਗੰਧਰਵ ਰਹਿੰਦੇ ਨੇ ਇਸ ਪੌਦੇ ਨੂੰ ਪ੍ਰਾਪਤ ਕਰਨ ਵਾਸਤੇ ਦੇਵਤਿਆਂ ਨੇ ਵਾਜ ਜਾਣ ਕੇ ਸਰਸਵਤੀ ਦੇਵੀ ਨੂੰ ਗੰਧਰਵਾਂ ਕੋਲ ਭੇਜਿਆ ਸੀ ਜਿਸ ਵਾਚ ਦੇਵੀ ਨੇ ਆਦਰ ਨਾਲ ਇਹ ਪੌਦਾ ਭੇਂਟ ਕੀਤਾ ਗਿਆ ਅਤੇ ਵਾਚ ਦੇਵੀ ਇਸ ਪੌਦੇ ਨੂੰ ਲੈ ਕੇ ਦੇਵਤਿਆਂ ਕੋਲ ਆਈ
सोमरस की पहली बूंद पीण के वास्ते देवत्या दौड़ों का मुकाबला होया, जिस वायू तो इंद्र देवता सब तो अगे निकल गए। वायू देवता ने अगे निकलण का जोर ला रहा सी तां इंद्र ने उस नाल समझौता करना चाहिया कि वह उसनू सोमरस का तीजा हिस्सा दे देवे ते खुद दो हिस्से लै लवे, उस तो अगे ना लंघे। सो वायू देवता ने अपनी शक्ति उत्ते माण सी ना मनिया, अखीर इंद्र ने एक चौथाई हिस्सा लैना मन लिया ते दोवों देवते दौड़ दे विच बराबर रहे। दोवां देवत्यां ने सोम दीआं पहलीआं बूंदां पीतीआं। हौले हौले सोम की पूजा की मानता घट गई क्योंकि ब्रह्मा ने एक बारी सोम की सुरा पी के अपनी लड़की के बारे कुछ बुरा सोचा सी, जिस करके इस वार दे विच शुक्रवार सोम की सुरा दे प्याले दे विच अपने शिश कच का मसान पी गया सी। हठ योगी सोमरस नूं ताल दे विचों झरदा भी मानते हैं कि जीभ नूं ऐ तुसीं तालुए नाल लाओ तो फिर उतों सोमरस झरदा है। इस तरह दीआं कुछ एक मिथां इस नाल भी संबंधित ने। सो इस अंगूर की बेटी की कहानी ने बहुत बड़ी कहानी पा दी है। अमन अरोड़ा साहब जिहड़े कि बड़े फिगर ते फैक्ट नाल गल करदे ने, एम एल ए सुनाम आम आदमी पार्टी के आगू। अरोड़ा साहब स्वागत है आप जी का। शराब तो करोड़ां रुपया होर वाधू कमाया जा सकता है, कई गुणा ज्यादा है। हुण ते अपोजिशन पार्टी का की, इन्हां दी पार्टी ने खलारा पा दिता कि इन्ने करोड़ का घाटा पै गया, इन्ने सौ का, इहदी जांच होवे। अर कई सूबियां दे विच जिवें छत्तीसगढ़ दे विच कांग्रेस ने इस साल डेढ़ साल तो प्राइवेट सरकारी कर दिते आ ठेके, की ये पैटर्न ते की होना चाहिए शराब दी आबकारी दी नीति ते? जी रोड़ा साहब। देखो टिवाणा साहब, पहला तो तुहानू इस गल दी मुबारक है। मैनू लगदा सीगा कि मैं पिछले पांच साल दस बारह सालों तो बारह तेरह सालों का जिहड़ा इहदे उपर माड़ी मोटी रिसर्च कीती है शराब के उपर, तुसीं तां कई सदियां पुराना सारियां हिस्टोरिकल ते मिथ्यावां कढ रखियां ने, स्टडी कर रिसर्च कर रखी है, तुहानू मुबारक इस गल दी। थैंक यू जी। नंबर दो दे उपर गल ये कि असीं पहलां अपोज कर रहे सी इहनूं भी इह घरां च कलेश पाऊगी, पर ऐ नहीं पता सीगा भी इहने सरकारां च पुआड़े पा देने ने ते इन्नी राजकी गिरावट है, जिहड़ी कॉन्स्टिट्यूशन गिरावट है उह आ जाणी है। देखो गल ये है जी कि अज फैक्ट्स बोलदे ने कि लंबे समय तो जिहड़ी पिछली सरकार इंस्टीट्यूशनलाइज कर गई सी बाकी माफिया दी तरह शराब माफिया नूं भी, उहदी वजह करके अज हर साल तकरीबन 5-7 हज़ार करोड़ दा नुकसान है जिहड़ा उह पंजाब नूं झलना पै रिहा है। जे आपां फैक्ट दी गल कीती, जिहड़ी मैं 2018-19-20 तिना सालां दे विच जिहड़े बजट सैशन दे विच लिकर कारपोरेशन बनाउण दी पैरवी कर चुके हां, पर स्पीकर साहब और पंजाब सरकार उहदे कन्नां ते जूं नहीं सरकदी हैगी। हुण हाले ने कि साडे पंजाब दी फिगर दी जदों गल कर रहे हां, 2,70,00,000 दी पॉपुलेशन है ते महज 5,026 करोड़ है जिहड़ा उह एज एक्साइज रेवन्यू पिछले साल दे विच 19-20 दे विच आया है। हरियाणा साडा छोटा भरा है, छोटी स्टेट है, इत्थे 6,200 करोड़ आउंदा है। तेलंगाना तकरीबन 3.5 करोड़ की पॉपुलेशन है, उत्थे 10,901 करोड़ है, यानी कि साडे नाल डबल तो भी हज़ार करोड़। और कर्नाटका तकरीबन 6 करोड़ की पॉपुलेशन है, उत्थे 20,950 करोड़ की कलैक्शन हुई होंगी है। हुण सवाल यह है कि जदों इन्हां स्टेटां दे विच लिकर कारपोरेशन बना के ते माफिया नहीं चलन दिंदे हैगे ते इह इन्ना पैसा कमा सकदे ने, साडे सिर्फ और सिर्फ इक्को ही सप्प सुंघिया होया जिहड़ा सुंघ भी रहा ते वढ भी रहा है, उह है कि माफिया जिहड़ा उह इन्नियां क जड़ां मजबूत हो चुकी आ कि मेरे कोले तुहाडे ध्यान दे विच होऊगा कि जदों इस वारी फरवरी दे विच मैं इह कारपोरेशन दा बिल इहनूं इहनां ने मंजूर नहीं कीता सीगा पेश करन दे लई, ते उदों मैं इक 300 पेजां दी RTI दे नाल इक खुलासा कीता सीगा जिहदे च 9 महीने जिहदे च April 2018 तों December 2018 तक 26 एक्साइज डिस्ट्रिक्ट ਦੇ ਵਿੱਚੋਂ 21 ਦਾ ਰਿਕਾਰਡ ਦਿੱਤਾ ਸੀ ਇਹਨਾਂ ਨੇ ਮੈਨੂੰ ਤੇ 2116 FIR ਨੇ ਜਿਹੜੀਆਂ ਉਹ ਪੇਸ਼ ਕੀਤੀਆਂ ਸੀਗੇ, ਜਿਹਦੇ 'ਚ ਮੌਜੂਦਾ ਤੇ ਪਿਛਲੀਆਂ ਸਰਕਾਰਾਂ ਦੇ ਵੱਡੇ ਵੱਡੇ ਜਿਹੜੇ ਕਦਾਵਰ ਲੀਡਰ ਨੇ ਪਲੱਸ ਵੱਡੇ ਵਪਾਰਕ ਘਰਾਣੇ ਨੇ ਉਹਨਾਂ ਦੇ ਨਾਮ ਨੇ ਜਿਹੜੇ ਉਹਨਾਂ ਦੀ ਡਿਸਟਿਲਰੀਆਂ ਦੇ ਉਹਨਾਂ ਦੇ ਫਰਮਾਂ ਦੇ ਨਾਮ ਨੇ ਜਿਹੜੇ ਉਹ ਬੋਲਦੇ ਨੇ, ਤੇ ਉਸੇ ਵਜ੍ਹਾ ਕਰਕੇ ਇਹ ਜਿਹੜਾ ਲੁੱਟ ਦਾ ਦੌਰ ਹੈ ਚੱਲ ਰਿਹਾ ਹੈ। ਇਹ ਜਦੋਂ ਤੱਕ ਔਰ ਇਹ ਜੇ ਨਹੀਂ ਹੈ ਕਿ ਕੋਈ ਇਹ ਰੋਕਟ ਸਾਇੰਸ ਦੇ ਨੂੰ ਰੋਕਣਾ, ਇਹ ਘੰਟਿਆਂ ਦੇ ਵਿੱਚ ਰੋਕ ਸਕਦੇ, ਪਰ ਉਹ ਸਾਫ ਨੀਅਤ ਔਰ ਨੀਤੀ ਚਾਹੀਦੀ ਹੈ, ਵਿਲ ਪਾਵਰ ਚਾਹੀਦੀ ਹੈ। ਅਮਨ ਜੀ, ਤੁਸੀਂ ਵਿਭਾਗ ਨੇਤਾ ਹੋ, ਪਸ਼ੂਆਂ ਦੇ ਮਾਮਲੇ 'ਚ ਵੀ ਤੁਸੀਂ ਬੜੀ ਬੋਲਡ ਸਟੇਟਮੈਂਟ ਤੇ ਅਜੇ ਤੱਕ ਖੜੇ ਹੋ ਕਿ ਇਹਨਾਂ ਦਾ ਕੋਈ ਹੱਲ ਹੋਵੇ। ਉਮੀਦ ਕਰਦੇ ਹਾਂ ਕਿ ਕੋਈ ਨਾ ਕੋਈ ਪ੍ਰੈਸ ਕਾਨਫਰੰਸ ਕਰਕੇ ਸਾਰੇ ਦਾ ਖੁਲਾਸਾ ਇੱਕ ਦਿਨ ਕਰ ਹੀ ਦਿਓ। ਅਤੇ ਦੂਸਰਾ ਮੈਂ ਆਪ ਜੀ ਤੋਂ ਜਾਣਨਾ ਚਾਹਾਂਗਾ ਅਰੋੜਾ ਸਾਹਿਬ ਕਿ ਜਿਹੜਾ ਸੈਂਟਰ ਗਵਰਨਮੈਂਟ ਦਾ ਪੈਕੇਜ ਆਇਆ, ਸਰਦਾਰਾ ਸਿੰਘ ਜੌਹਲ ਵੀ ਕਹਿ ਕੇ ਗਏ ਨੇ, ਉਹ ਵੀ ਅਰਸ਼ਾ ਸ਼੍ਰੀ ਸੁੱਚਾ ਸਿੰਘ ਗਿੱਲ ਸਾਹਿਬ ਵੀ ਕਹਿ ਕੇ ਗਏ ਨੇ,
कि मजदूरां जां आम वर्ग के वास्ते कुछ नहीं है जिहड़ा 20 लाख करोड़ चो मोदी साहब ने दिता कि लोन है कोई पैकेज नहीं है, तुहाडा की नजरिया सर? देखो इस तरह की परसों जो मोदी साहब ने जिवें एक्चुअली मोदी साहब की चलो साडे सत्कारयोग ने देश के प्रधानमंत्री ने पर उन्हां दी आदत है जी के वे ऑफ फंक्शनिंग राई दा पहाड़ बना के शो करते हैं। परसों जो 20 लाख करोड़ का पैकेज अनाउंस किया उदो सब तो पहला आई वॉज द फर्स्ट वन टू वेलकम इट के हाँ चलो बहुत चंगी गल है, पर जो जो जिम्मे परतं खुलदियां नजर आ रही ने हुण इस गल ते आ गई तुसीं बिना गरंटी तो बिना कलैटरल तो लोन है, लोन तो कोई भी ले लेगा। लोड अज इकोनमी दे विच पैसा इनफ्यूज करन दी है जिहड़े जिन्हां कोले रोटी अज लाले पए ने मोदी साहब उन्हां नूं सब जवाब दिखा रहे ने कि इस तो बाद अज तो साल बाद या दो साल बाद मैं तुहानूं दावत दऊंगा 5-star होटल दे विच। अज बंदा भुखा अज मर रहा है, काम लोगों के अज खड़े ने, चाहे किसान है चाहे मजदूर है चाहे मध्यम वर्ग है चाहे इंडस्ट्री है, चक्का उन्हों का अज खड़ा है, पैसे अज नहीं तनखा देन या रोटी खाण गल कर रहे ने अगलिया के लोन उन्होंने देवे, लोन तो ही अगला लूगा ना जे अगले दे आ जरा औखा टाइम है जे ये टपेगा। सो मैं समझता कि बहुत इररेलीवेंट जहा जो पैकेज है वह दे रहे हैं, हजे तक तो नहीं कुछ सबसटेंशियल नजर आया है जी। जी जी अरोड़ा साहब देखो इस वक्त तुहाडे कल्लियां दा काफला नहीं है, काफला शराब दे माफी दे खिलाफ बहुत इकट्ठा होने लग पाया मैनू, क्योंकि मुढ़ले समय दे विच शराब दे बारे मैं स्टडी किया विरासत इहदी इह कहिंदी है पहलियां समयां दे विच जिवें हुण कैंसर तो डरदे लोक उहदा नां नहीं लैंदे दूजे ही कहिंदे ने, पहलियां समयां दे विच शराब दा नां नहीं सी लैंदे, जो कोई पी के आउंदा सी पंजाब च कहिंदा सी कि फलाणा तां किकर थल्लों लंघिया होया क्योंकि इहदे च किकर दा कास पैंदा सी जदों इहदी फॉर्मेटेशन हुंदी सी, पर हुण इह है जिवें उह कहिंदे आ ना कि कल्ला ना जाई खेत नूं किकर ते काटो रहिंदी, सो इह जिन्हां दी काटो फुल्लां ते खेडदी सी शराब माफ़ी दी किकर ते लंघियां दी उत्थे हुण कल्लियां दा काफला नहीं काफला जुड़न लग्गा, सो इस करके इस पैटर्न नूं तुसीं कंटिन्यू रखो भावें अपोजिशन जां तुहाडे सत्ताधारी धिर जिहड़ी बगावत कर रही है उहनां दे नाल भी कोई विचार चर्चा करके कोई इदां दी पॉलिसी बणे जे हुण भी कोई प्रैशर बण के कॉरपोरेशन जां इस माफ़ी दा लक ना तोड़िया गया तां कदे वी नहीं टुटणा, क्योंकि एडा वड्डा सवाल कदे मुख्यमंत्री दे महकमे ते नहीं खड़ा होया जिन्ना हुण सत्ताधारी वजीर कर रहे ने, सो इस करके एकजुटता रखो पंजाब दी भलाई दे लई इह बेहतर रहेगा। बहुत बहुत धन्यवाद अरोड़ा साहब। मेहरबानी अरोड़ा साहब, थैंक यू, सत श्री अकाल जी सर। मेहरबानी। सो अमन अरोड़ा आम आदमी पार्टी के आगू जुड़े सन। सो मैनू शराब तो शेर चेते आउंदा है उस्ताद चिरागदीन दामन दा, उस तो पहला कमेंट हरविंदर सिंह संधु, काला खराड़, इकबाल सिंह, बाई जी निर्मलजीत सिंह जुड़े ने, सत श्रीकाल त्रेड़ साला निर्मल 38 सिंह, अमन बाजवा जी, बलराज सिंह संधु सैटल तो, बाई जी विकास गिल कहिंदे सप दियां लकीरां क्यों कुट रहे हो, बिल्कुल देखो विकास गिल साहब साडी जॉब है, तुहाडी कॉल अफसोस के होल्ड ते रहेगी, तुसी काफ़ी देर होल्ड ते रखिया, गिल साहब गल ये है कि साडी जिहड़ी जॉब है उस जॉब ते पहरेदारी करना जापता करना है, क्योंकि जिस मुद्दे ते रौला पैंदा किते ना किते जिहड़े लोक जिम्मेवार ने ज़मीर तो उन्हां दी नूं हलूणा पैंदा। साकी देख असमाना उत्ते बदल काले भूरे, वैसे बाहर भी बदल अज का है ने, साकी देख असमाना उत्ते बदल काले भूरे, अज तू मट लुकाना साकी भरी प्याले पूरे, रब ने आप अंगूरी कली, अंगूरी बेगम भी कहिंदे शराब नूं क्योंकि अंगूर तो बनती है, रब ने आप अंगूरी कली भर के विच अंगूर, मुल्लां नूं समझा दे साकी मारे ना खंगूरे। इस वक्त जिहड़े ने शराब कारोबार नाल जुड़े कुछ शख्सियतां नूं भी आपां नाल नाल सदा देना, सो शराब दे खन्ना तो जिहड़े कारोबारी ने ल्यूकर दे उह इस वक्त अपने नाल जुड़े ने। सत श्री अकाल, तुहाडा स्वागत है, गुरशरणजीत सिंह गोगिया साहब स्वागत है तुहाडा। ਹਾਂਜੀ ਹਾਂਜੀ ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ ਤੁਹਾਡਾ। ਸਤਿ ਸ਼੍ਰੀ ਅਕਾਲ ਗੋਗੀਆ ਸਾਹਿਬ, ਸ਼ਰਾਬ ਪਾਲਿਸੀ ਨੂੰ ਲੈ ਕੇ ਕੀ ਕਮੀਆਂ ਖਾਮੀਆਂ ਲੱਗਦੀਆਂ ਨੇ ਤੁਹਾਡੇ ਨਜ਼ਰੀਏ ਦੇ ਵਿੱਚ, ਕੀ ਹੋਣਾ ਚਾਹੀਦਾ ਕਿਉਂਕਿ ਦੂਸਰੀਆਂ ਸਟੇਟਾਂ ਨੇ ਵੀ ਕਈ ਅਮੈਂਡਮੈਂਟ ਕੀਤੀਆਂ ਨੇ, ਪੰਜਾਬ ਦੇ ਵਿੱਚ ਪ੍ਰੈਸ਼ਰ ਵੀ ਹੈ, ਆਪਸੀ ਲਾਗਡਾਟ ਵੀ ਹੈ ਵੱਡੇ ਛੋਟੇ ਠੇਕੇਦਾਰਾਂ ਦੀ ਜਾਂ ਆਬਕਾਰੀ ਵਿਭਾਗ ਦੀ, ਕੀ ਕਮੀ ਪੇਸ਼ੀ ਤੁਹਾਨੂੰ ਲੱਗਦੀ ਹੈ ਤਾਂ ਜੋ ਮਾਲੀਆ ਵੀ ਸਰਕਾਰ ਤੱਕ ਪੂਰਾ ਪੁੱਜੇ ਅਤੇ ਲੋਕਾਂ ਤੱਕ ਮਾਲ ਵੀ ਪੂਰਾ ਪੁੱਜੇ, ਕਿਉਂਕਿ ਖੰਨਾ ਇਲਾਕੇ 'ਚ ਹੀ ਪਿੱਛੇ ਜੇ ਇੱਕ ਜਾਲੀ ਫੈਕਟਰੀ ਫੜੀ ਗਈ ਸੀ ਅਤੇ ਇਸ ਦੌਰਾਨ ਪਟਿਆਲਾ ਦੇ ਸਿਟੀ ਸੈਂਟਰ 'ਚ ਵੀ ਪਿਛਲੇ ਵਰੇ ਇਸ ਤਰ੍ਹਾਂ ਦੀ ਸ਼ਰਾਬ ਬਣਦੀ ਫੜੀ ਗਈ ਸੀ, ਪਰ ਇਹ ਜਿਹੜਾ ਮਾਫੀਆ ਜਿਹੜਾ ਹੈਗਾ ਜਿਹੜਾ ਠੇਕੇਦਾਰਾਂ ਨੂੰ ਵੀ ਨੁਕਸਾਨ ਕਰਦਾ ਜੋ ਠੇਕੇਦਾਰ ਨੇ, ਕੀ ਲੱਗਦਾ ਤੁਹਾਨੂੰ ਕਿੱਥੇ ਕਮੀਆਂ ਖਾਮੀਆਂ ਨੇ ਗੋਗੀਆ ਸਾਹਿਬ?
देखो कमियां तो हर गल च हो ही जाती है कितना कितना जो शराब का कारोबार है जी ये बड़ा टिड्डा जिहा कारोबार है सेल दे उपर ही डिपेंड है ज्यादा क्योंकि जदों सेल घट जावे तां साडा जिहड़ा कोटा हुंदा मिनीमम ग्रंटेड कोटा हुंदा है ओह कोटा फिक्स हुंदा जी ओके कोटा फिक्स हुंदा है ओह असीं चकना ही चकना है चाहे साडा विकी चाहे अगे ना विके जे साडी अगे सेल नहीं होएगी तां असीं शराब अपने अंदर ठेके दे किवें रखांगे इन्ना ज्यादा स्टॉक नहीं रख सकते जिहड़ा कोविड 19 दी महामारी आई है सारे दुनिया दे आई है ओहदे करके सानू खदशा है भी सेल है जिहड़ी ये बहुत ज्यादा घट जाए जी ओहदा कारण यह है क्योंकि इत्थे साडे माइग्रेंट लेबर है जिहड़ी ओह सारी दी सारी वापस जा रही है कोई सड़कां ते पैदल तुरिया फिरदा है कोई ट्रेनां च बुकिंग करा के जा रहा है जी सारे बाजार ने जिहड़े ओह बंद पए ने सारी इंडस्ट्री बंद पई है पहला लोगों नूं अपने रोटी का ख्याल है उस तो बाद शराब पीन के लोग ये असीं ये चाहुंदे आ भी जां तां इहदा जिहड़ा मिनीमम ग्रंटड कोटा जिहड़ा जां तां ओह घटा दिता जावे जी ते जे ओह नहीं घटाणा तां जिहड़ा फिक्स कोटा ओह फिक्स ना कीता जावे जिवें आम दुकानदार जदों अपना समान वेचदा है GST जमा कराउंदा सरकार नूं इसे तरह शराब सानूं जिन्नी साडी विकी उन्ना ही साडे तों रेवन्यू मिले जावे बेशक साडे ते स्टाफ साडे ठेके दे इक बंदा स्टाफ दा बिठाया जावे ओहदा वी असीं खर्चा दे देंगे तैयार हां ओहदी तनखाह असीं चलांगे जी ओहनूं साडी जिहड़ी ऑनलाइन सेल कर देण बेशक ऑनलाइन शाम नूं साडे सारी सेल लै लैण सानूं इस टाइम अपनी पूंजी बचाउण दी फिक्र है सानूं कमाई दी फिक्र नहीं है इस टाइम तां कि असीं अपना ਅਸੀਂ ਵੀ ਸਾਡਾ ਵੀ ਪਰਿਵਾਰ ਹੈ ਅਸੀਂ ਵੀ ਪਰਿਵਾਰ ਵਾਲੇ ਹਾਂ ਸਾਡੇ ਪਰਿਵਾਰਾਂ ਦੇ ਵੀ ਖਰਚੇ ਨੇ ਤਾਂ ਕਿ ਅਸੀਂ ਸਰਵਾਈਵ ਕਰ ਸਕੀਏ ਅੱਜ ਸਾਡੇ ਸਰਵਾਈਵਲ ਤੇ ਹੀ ਗੱਲ ਆ ਗਈ ਜੀ ਕਿਉਂਕਿ ਮੈਨੂੰ ਲੱਗਦਾ ਹੈ ਵੀ ਘੱਟੋ ਘੱਟ 50-60% ਸੇਲ ਕਰਦੇ ਹਾਂ ਕਿਉਂਕਿ ਕੋਈ ਮੈਰਿਜ ਸਾਰੀਆਂ ਬੰਦ ਹੋ ਚੁੱਕੀਆਂ ਨੇ ਹਾਂ ਬਿਲਕੁਲ ਫੰਕਸ਼ਨ ਬੰਦ ਰੈਸਟੋਰੈਂਟ ਬਿਜ਼ਨਸ ਬੰਦ ਜੀ ਪਾਰਟੀਆਂ ਨਹੀਂ ਹੋਣੀਆਂ ਬਾਰਸ ਬੰਦ ਨੇ ਜਿੱਥੇ ਸਾਡੀ ਸੇਲ ਹੁੰਦੀ ਹੈ ਬਾਰ ਸਾਡੇ ਜਿਹੜੇ ਹਾਤੇ ਨੇ ਜਿਹੜੇ ਠੇਕੇ ਦੇ ਨਾਲ ਹਾਤਾ ਮਿਲਦਾ ਹੈ ਪਰਮਿਟ ਵਾਲਾ ਜਿੱਥੇ ਸ਼ਰਾਬ ਪੀਂਦੇ ਆ ਲੋਕ ਉਹ ਅਸੀਂ ਬਿਲਕੁਲ ਸੋਸ਼ਲ ਡਿਸਟੈਂਸਿੰਗ ਕਰਨ ਉਹ ਅਸੀਂ ਬੰਦ ਕਰਨੇ ਪੈਣੇ ਆ ਸਾਨੂੰ ਬੰਦ ਨੇ ਜੀ 2 ਮਹੀਨੇ ਤੋਂ ਉਹ 20% ਸੇਲ ਤਾਂ ਜਦੋਂ ਬੰਦਾ 4 ਬੰਦੇ ਬਹਿੰਦੇ ਆ ਤਾਂ ਉੱਥੇ ਆਪਣੇ ਆਪ ਹੀ ਸਾਡੀ ਸੇਲ ਵੱਧ ਜਾਂਦੀ ਹੈ ਜੀ ਬਹੁਤ ਬਹੁਤ ਧੰਨਵਾਦ ਗੋਗੇ ਸਾਹਿਬ ਮਿਹਰਬਾਨੀ ਜੀ ਗੋਗੇ ਸਾਹਿਬ ਨੇ ਆਪਣੇ ਫੈਕਟ ਦੱਸੇ ਨੇ ਕਿ ਕੀ ਕਮੀਆਂ ਖਾਮੀਆਂ ਨੇ ਭੈਣ ਰਾਣੀ ਬਲਵੀਰ ਕੌਰ ਕੈਨੇਡਾ ਤੋਂ ਸੁਰਿੰਦਰ ਸਿੰਘ ਬਾਈ ਜੀ ਖੇੜਾ ਪਿੰਡ ਵਾਲੇ ਰਾਜਪੁਰਾ 'ਚ ਵੀ ਕਹਿੰਦੇ ਨਜਾਇਜ਼ ਫੈਕਟਰੀ ਫੜੀ ਗਈ ਹੈ ਬਿਲਕੁਲ ਇੱਕ MLA ਫੜਿਆ ਗਿਆ ਸਤਵਿੰਦਰ ਰਾਣਾ ਹਰਿਆਣਾ ਦਾ JGP ਪਾਰਟੀ ਦੇ ਨਾਲ ਸੀਗਾ ਹਰਿਆਣਾ ਜਨਹਿਤ ਪਾਰਟੀ ਦਾ ਜਿਹੜਾ ਪਿੱਛੇ ਸੋਨੀਆਪਤ ਦੇ ਵਿੱਚ ਜੋ ਰੇਡ ਹੋਈ ਸੀ ਜਿਹੜੀ ਘਪਲੇਬਾਜ਼ੀ ਹੋਈ ਸੀ 6 ਸੂਬਿਆਂ ਨੂੰ ਇਹ ਜਿਹੜੀ ਸ਼ਰਾਬ ਹਰਿਆਣਾ 'ਚੋਂ ਸਪਲਾਈ ਹੁੰਦੀ ਹੈ ਨਰਮਲਜੀਤ ਸਿੰਘ ਬਾਈ ਜਿਹੜੇ ਨੇ ਮਨੀਸ਼ ਸਿੰਗਲਾ ਸਾਹਿਬ ਕਹਿੰਦੇ ਨੇ ਕੈਪਟਨ ਦੀ ਕਾਟੋ ਤਾਂ ਕਹਿੰਦੇ ਫੁੱਲਾਂ 'ਤੇ ਹੀ ਰਹਿਣੀ ਹੈ ਐਂਡ ਬਲਰਾਜ ਸੰਧੂ ਸਾਹਿਬ ਅਮਨ ਬਾਜਵਾ ਨਰਮਜੀਤ ਸਿੰਘ ਇਕਬਾਲ ਸਿੰਘ ਕਾਲਾ ਖਰੌੜ ਅਤੇ ਜਸ ਸੰਧੂ ਜੀ ਅਤੇ ਇੱਕ ਬਾਈ ਜੀ ਹੋਰਾਂ ਨੇ ਕਮੈਂਟ ਕੀਤਾ ਸੀ ਕਹਿੰਦੇ ਥੋੜ੍ਹੀ ਹਿੰਦੀ ਵੀ ਬੋਲ ਦਿਓ ਮੈਂ ਹਿੰਦੀ ਤਾਂ ਨਹੀਂ ਬੋਲਾਂਗਾ ਉਰਦੂ ਹਿੰਦੀ ਬੋਲਾਂਗਾ ਕਿ ਅੱਜ ਜਿਸ ਤਰ੍ਹਾਂ ਮਾਹੌਲ ਬਾਹਰ ਬਾਰਿਸ਼ ਦਾ ਹੈ ਕਿ ਬਾਰਿਸ਼ ਕੇ ਦਿਨ ਸ਼ਰਾਬ ਕਾ ਪੀਣਾ ਸਵਾਬ ਹੈ ਬਾਰਿਸ਼ ਕੇ ਦਿਨ ਸ਼ਰਾਬ ਕਾ ਪੀਣਾ ਸਵਾਬ ਹੈ ਜਾਣੀ ਕਿ ਪੁੰਨ ਹੈ बारिश के दिन शराब का पीना स्वाब है बारिश को उल्टा कर देखो तो बनता शराब है सो बारिश ते शराब दे लफ्ज़ उल्टे पुल्टे करके बराबरी हो जाते हैं वैसे बारिश दे विच शराब का कारोबार बहुत ज़्यादा कारां च बारां बहुत लगदियां ने इतफाकन मौसम ते मुनसर करदा है पर मेरे शहर जां शेर शुर वेख के तां लोकी कहिंदे हुणे शायद मैं भी वाहवा पीना नहीं इस तरह की गल नहीं है ਸੋ ਇਸ ਦੇ ਨਾਲ ਹੀ ਮੈਂ ਪਰਮਿੰਦਰ ਸਿੰਘ ਟਿਵਾਣਾ ਸਭ ਸੱਜਣਾ ਤੋਂ ਇੱਥੇ ਹੀ ਆਗਿਆ ਚਾਹਾਂਗਾ ਸੋ ਰੋਟੀ ਦਾ ਹੀ ਨਸ਼ਾ ਤਾਂ ਬਹੁਤ ਹੁੰਦਾ ਹੈ ਜਿਸ ਤਰ੍ਹਾਂ ਜਿਸ ਨੂੰ ਪੀਤਿਆਂ ਮੱਤ ਖੁਆਰ ਹੋਵੇ ਉਸ ਚੀਜ਼ ਤੋਂ ਗੁਰੇਜ਼ ਕਰਨਾ ਚਾਹੀਦਾ ਗੁਰਵਾਕ ਵੀ ਸਾਨੂੰ ਇਸ ਗੱਲ ਦੀ ਸੇਧ ਦਿੰਦੇ ਨੇ ਪਰ ਜਿਹੜੀ ਚੀਜ਼ ਰੈਵਨਿਊ ਦੇ ਨਾਲ ਜੁੜੀ ਹੈ ਟੈਕਸਾਂ ਦੇ ਨਾਲ ਜੁੜੀ ਹੈ ਉਸ ਦਾ ਸਦ ਉਪਯੋਗ ਹੋਣਾ ਚਾਹੀਦਾ ਤਾਂ ਜੋ ਲੱਗੇ ਟੈਕਸ ਜੋ ਲੋਕਾਂ 'ਤੇ ਨੇ ਉਸ ਦਾ ਫਾਇਦਾ ਕਿਤੇ ਨਾ ਕਿਤੇ ਸਹੀ ਪੁੱਜੇ ਸੋ ਇਸ ਦੇ ਨਾਲ ਹੀ ਮੈਂ ਪਰਮਿੰਦਰ ਸਿੰਘ ਟਿਵਾਣਾ ਸਭ ਸੱਜਣਾ ਤੋਂ ਇੱਥੇ ਹੀ ਆ ਗਿਆ ਚਾਹਾਂਗਾ ਮੇਰੇ ਟੀਮ ਮੈਂਬਰ ਦਕਸ਼ ਬੱਤਰਾ ਜੀ
सुखी भाई जी नीरज सारे का धन्यवाद करता हुआ। सवेरे फिर मिलेंगे भारतीय समय 6 बजे तो लैके 7 बजे तक होएगा प्रोग्राम ग्लोबल गलबात। तद तक तुहाडा ते साडा रब रखा, सत श्री अकाल, शबा खैर। साडा हर एक प्रोग्राम देखण ते साडे नाल जुड़न लई सबसक्राइब करो चैनल पंजाबी ते नोटिफिकेशन लई बैल आइकन वाले बटन ते क्लिक करो।